सपने जो संसार साईं
ਪਿਆਰਿਆ ਮਿਲ
जो मन सास है तब लगे तक दे जो बुढ़ा हो गया जिस दिन मंजे ते लंबा पै गया फिर नहीं उठा जाना फिर हाय हाय भावे ने पर वाहे वाहे पीड़ा जरूर हो गया शरीर के तेरा शरीर किसी काम का नहीं जेडे बंदे विच गुण ना उन्हें चंगा ना बोलदा होवे आम करके असीं उहदे मत्थे लगन तो डरदे आ पासे लंघ जाईदा है कि जिहदे मत्थे लग गए पता नहीं मूर्ख ने की गुण नहीं तू सोचदा जिस दिन तेरा सामना उस अकाल पुरख दे नाल होया मोहे पापी पड़दा सतगुर टाक मोहे पापी पड़दा मोहे पापी पड़दा सतगुर टाक लिया मोहे पापी पड़दा मोहे पापी पड़दा निर्गुण राख लिया संतन का सदका संतन का सदका निर्गुण राख संतन का सदका सतगुर टाक लिया मोहे पापी पड़दा मोहे पापी पड़दा कन्हारे प्रभु हमारे
नाम नानक नाम मिले ता
चौथी बारी जो कर लगा कोई देख रहा कह लगा महात्मा जी वो बार बार तुहानू डंग मारिया उनका सुभाव है डंग मारना तुसी की करते हो बार बार डंग खाधी जा रहे हो रहन दो ना ते कहिंदे संत जी कहन लगे महात्मा जी कहन लगे ये बिच्छू दा सुभाव है डंग मारना मैं जिन्नी वीर कढ़िया मैनूं इन्नी उन्नी वारी डंग ही मारिया इन्ने अपना सुभाव नहीं छड्डिया डंग मारन दा ते मैं भला करन दा सुभाव किवें छड्ड देवां कहिंदा मैं तां भला करना ही है मैं तैनूं कढ़ना है मैं 100 बारी डंग मारे मैं डुबन नहीं देना ते कहिंदे कबीर जी दा सुभाव ऐसा सी सेठ नूं इस वारी फिर बड़ा गुस्सा आया तो उन्हें कबीर जी नूं कढ के फिर धक्के मार के बाहर कढ दित्ता कबीर जी तीजे दिन फिर आ गए कहन लगे सेठ जी संगत करिया करो मैं तुहानूं कदे देखिया नहीं तुसीं मेरे घरे आए हो संगत करिया करो कहिंदे ने इस वारी सेठ नूं बड़ा ही गुस्सा चढ़ गया उन्हें अपने दो नौकरों नूं कह के कबीर जी नूं कुटिया मार कबीर जी जांदे जांदे कह गए सेठा मैं तां तेरे भले लई कह रहा सी कि तेरे दिन थोड़े रह गए ने तू संसार तों चले जाणा है इस करके मैं तैनूं कहिंदा सां परमात्मा दा नाम जप ले चलो अगे परमात्मा दी मर्जी हथ खड़ा करके कबीर जी उत्थों तुर गए ते नाल ही नाल शब्द उच्चारण कीता राम सिमर पछताहेगा मन राम सिमर पापी जी आड़ा लोभ करत है आज काल उठ जाहेगा कुछ साल बीते कुछ साल बाद कबीर जी फिर रस्ते में जा रहे सन की देखते ने बड़ी भीड़ है घाटी है कोई चढ़ाई है उत्थे बड़ी भीड़ है कबीर जी ने पूछा की गल है इना रश क्यों इनी भीड़ क्यों है ਤਾਂ ਲੋਕੀ ਕਹਿਣ ਲੱਗੇ ਜੇ ਇੱਕ ਬਲਦ ਸੀ ਜੋਤਾ ਸੀ ਉਹਦੇ ਮਾਲਕ ਨੇ ਰੇੜੇ ਤੇ ਭਾਰ ਜ਼ਿਆਦਾ ਲੱਦਿਆ ਹੋਇਆ ਸੀ ਉਹ ਬਲਦ ਵੀ ਸਰੀਰੋਂ ਭੁੱਖਾ ਸੀ ਮਾੜਾ ਸੀ ਤੇ ਚੜ੍ਹਾਈ ਚੜ੍ਹਨ ਲੱਗੀ ਘਾੜੀ ਮੌਤ ਵਿਚਾਰਾ ਮਰ ਗਿਆ ਤੇ ਕਬੀਰ ਜੀ ਕਹਿਣ ਲੱਗੇ ਦੇਖੋ ਤਾਂ ਸੀ ਕੌਣ ਹੈ ਜਦੋਂ ਕਬੀਰ ਜੀ ਬਲਦ ਦੇ ਕੋਲ ਗਏ ਧਿਆਨ ਲਾਇਆ ਨਾ ਅੰਤਰ ਧਿਆਨ ਹੋ ਕੇ ਦੇਖੇ ਕੌਣ ਹੈ ਬਲਦ ਜਿਹੜਾ ਇੰਨੀ ਭੈੜੀ ਮੌਤ ਇੰਨੀ ਕਠਿਨ ਮੌਤ ਮਰਿਆ ਕਬੀਰ ਨੇ ਜਦੋਂ ਧਿਆਨ ਲਾਇਆ ਕਹਿਣ ਲੱਗਾ ਉਹ ਹੋਏ ਤਾਂ ਬੋਲ ਸਕਦਾ ਹੈ ਨਾ ਕੁਝ ਵਿਚਾਰ ਸਕਦਾ ਨਾ ਕੁਝ ਸਮਝ ਸਕਦਾ ਹੁਣ ਕੀ ਕਰੇਗਾ ਭਗਤ ਕਬੀਰ ਜੀ ਉਸ ਬਲਦ ਦੀ ਲਾਸ਼ ਨਾਲ ਗੱਲ ਕਰਦੇ ਪਏ ਨੇ ਸੇਠ ਜੀ ਦੇਖੋ ਤੁਹਾਨੂੰ ਪਹਿਲੋਂ ਕਿਹਾ ਸੀ ਰਾਮ ਸਿਮਰ ਪਛਤਾਹੇਗਾ ਮਨ ਰਾਮ ਸਿਮਰ ਇਹ ਇਨਸਾਨ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਰੀਰ ਬੜਾ ਸੋਹਣਾ ਬਖਸ਼ਿਆ ਪਸ਼ੂਆਂ ਵਾਲੇ ਕਰਤੂਤ ਕੀ ਜਿਹੜਾ ਸਤਿਗੁਰ ਪਾਤਸ਼ਾਹ ਮਾਰ ਕਹਿੰਦੇ ਨਾ ਜਿਹੜਾ ਕਰਤੂਤਾਂ ਸਾਡੀਆਂ ਪਸ਼ੂ ਵਾਲੀਆਂ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੇ ਦਿਨ ਰਾਤ ਹਰ ਰੋਜ਼ ਲੋਕਾਂ ਦੀਆਂ ਸਿਫਤਾਂ ਕਰਦਾ ਪਰ ਕਦੇ ਪਰਮਾਤਮਾ ਦੀ ਸਿਫਤ ਨਹੀਂ ਕੀਤੀ ਕਦੇ ਗੁਰੂ ਦੀ ਸਿਫਤ ਕੀਤੀ ਹੁੰਦੀ ਅੱਜ ਦੁਬਾਰਾ ਜਨਮ ਲੈਣ ਦੀ ਲੋੜ ਨਾ ਪੈਂਦੀ ਇਹ ਜਨਮ ਮਰਨ ਦੇ ਗੜਨ ਦੇ ਵਿੱਚ ਪੈਣ ਦੀ ਲੋੜ ਨਾ ਪੈਂਦੀ ਸੋ ਸਤਿਗੁਰੂ ਪਾਤਸ਼ਾਹ ਮਾਰ ਕਹਿੰਦੇ ਰਾਮ ਸਿਮਰ ਕਬੀਰ ਨਹੀਂ ਸਮਝਿਆ ਕਬੀਰ ਜੀ ਫਿਰ ਹੋਕਾ ਦਿੰਦੇ ਪਏ ਨੇ ਫਿਰ ਉੱਚੀ ਉੱਚੀ ਬੋਲਦੇ ਪਏ ਨੇ ਮਨ ਰਾਮ ਸਿਮਰ ਬੜੀ ਸੌਖੀ ਜੀ ਧਾਰਨਾ ਹੈ ਬੇਨਤੀ ਹੈ ਕਿ ਸਾਰਿਆਂ ਨੇ ਨਾਲ ਸਾਥ ਦੇਣਾ ਸਤਿਗੁਰੂ ਦੀ ਗੁਰਬਾਣੀ ਜਿੰਨੀ ਗਾਈਏ ਥੋੜੀ ਹੈ ਸੁਣੋ ਪੜ੍ਹੋ ਤੇ ਸਮਝ ਲਓ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਆਓ
राम सिमर पछताएगा। पापी जियाड़ा लोभ करत है, पापी जियाड़ा लोभ करत है, पापी जियाड़ा लोभ करत संग
खोजना नहीं केवल ते केवल त्याना है परमात्मा खोजा नहीं लगता। अज साइंसदान सारा आसमान फरोल के रख दिता पर कुछ नहीं लभ्या पत्थर कहते जो ब्रह्मंड है सो ही पिंड है जो खोजा है सो पावे जिन्हें खोज लिया उन्हें पावना है। गल्ला कीता परमात्मा पास पता कोई गलनी जोग ना हो एक दिष्ट कर सम सरजान है जोगी कही है सोई जोगी बनिए ऐसे जोगी जड़े केवल ते केवल जिचर घट मैं शब्द हाजिर दी कर बंदे तू बंदगी जिचर घट मैं सा जिहड़ा गुरमुख बन जाता उहदी कोई मर्जी नहीं होंदी मन मुख की अपनी मर्जी है जिहड़ा मन मुख है जिहड़ा मन दा कहना मन दा संगत की आवाज सुन जावे सारे काम कार छड़ के गुरु की संगत में बैठ जाता है। तो संगत रोजाना नहीं मिलती यह सुभागा समा है तो दुख का ही समा है पर साडे लई Thank you.
कसर जनहारो जिन पता वाहे गुरु जी सतनाम वाहे गुरु सतनाम वाहे गुरु जी सतनाम वाहे गुरु सतनाम वाहे गुरु जी
ਪਿੰਡ ਸਭ ਤੇਰਾ ਵਾਹਿਗੁਰੂ ਜਾਣੇ ਮੇਰਾ ਵਾਹਿਗੁਰੂ ਤਿੰਨੇ ਤਾਂ ਪਰਿਵਾਰ ਨਹਾਰਾ ਦੁੱਖ ਹੰਤਾ ਸੁਖ ਰਾਸ ਕਾਂਕੂ ਵਿਘਨ ਕੋ ਲਾਗੇ ਜਾਂ ਕੀ ਪ੍ਰਭਾਗਿਰ ਦਾਸ ਇੱਕੋ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਸਹਾਈ ਵਾਹ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਤਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਤੇ ਰੰਗਤ ਗੁਰ ਤੇ ਅਮਰਦਾਸ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਜਿੱਥੇ ਸਾਧੁਕ ਜਾਏ ਤੇਗ ਬਹਾਦਰ ਸਿਮਰੀ ਹੈ ਘਰ ਨੌਨ ਦਾਵੇ ਧਾਏ ਸਭ ਥਾਈ ਵਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਵਸਹਾਏ ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਧਿਆਨ ਕਰਕੇ ਬੋਲੋ ਜੀ ਹੱਟੀਆਂ ਜਪੀਆਂ ਤਪੀਆਂ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਾਈਆਂ ਕੀਤੀਆਂ ਧਰਮ ਨਿਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਾਂ ਦਾ ਧਿਆਨ ਕਰਕੇ ਬੋਲੋ ਜੀ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹ ਤੇ ਆਵੇ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿਛਿਆ ਰਿਆਇਤ ਦੇਖ ਤੇ ਫਤਿਹ ਬਿਰਧ ਕੀ ਪੈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹੋ ਦਾਨ ਭਰੋਸਾ ਦਾਨ ਦਾਨ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸਨਾਨ ਡੂੰਘੇ ਜੁਗੋ ਜੁਗ ਟਲ ਧਰਮ ਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਾਧੇ ਰਾਖੇ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਹੇ ਨਿਮਾਣਿਆਂ ਦੇ ਮਾਣ ਨੇ ਤਾਣਿਆਂ ਦੇ ਤਾਣ ਨੇ ਉੱਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਅਰਦਾਸ ਬੇਨਤੀ ਹੈ ਇਹਨਾਂ ਮਹਾਂਵਾਕ ਅਨੁਸਾਰ ਦਰ ਘਰ ਦੇ ਗੋਬਿੰਦਰ ਸਿੰਘ ਗਿੱਲ ਦਿਨ ਪਹਿਲਾਂ ਅਕਾਲ ਚਰਾਣਾ ਕਰ ਗਏ ਬਾਣੀ ਆਈ ਤਰਸਲੀ ਚਿੰਤ ਮਟਾਈ ਜੀ ਦੇ ਘਰ ਦਾ ਸਦਕਾ ਅੰਮ੍ਰਿਤ ਆਪ ਜੀ ਦੀ ਹਜ਼ੂਰੀ ਵਿੱਚ ਗੁਰਬਾਣੀ ਦੇ ਕੀਰਤਨ ਹੋਏ ਪਾਠ ਕੀਰਤਨ ਪਰਿਵਾਰ ਉੱਤੇ ਮੇਹ ਪ੍ਰਿਆ ਤਰਕਣਾ ਆਪ ਜੀ ਦੀ ਹਜ਼ੂਰੀ ਵਿੱਚ ਸਮੂਹ ਪਰਿਵਾਰ ਵੱਲੋਂ ਰੁਮਾਲੇ ਬੇਅੰਤ ਮਾਇਆ ਆਈ ਹੈ ਘਰ ਪ੍ਰਵਾਨ ਕਰੋ ਮੇਹ ਪ੍ਰਿਆ ਤਰਕੋ ਆਪ ਜੀ ਦੀ ਹਜ਼ੂਰੀ ਵਿੱਚ ਕੜਾ ਪ੍ਰਸਾਦੀ ਦੇਹ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਮੁਸਨੀ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਕਰੋ ਕਿਰਪਾ ਪਰਿਵਾਰ ਤੇ ਹੁਕਮਨਾਮੇ ਦੀ ਬਸਸ ਕਰਕੇ ਹੁਕਮ ਦੇ ਚੱਲਣ ਦੀ ਸਮਰੱਥਾ ਬਖਸ਼ੋ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ ਨਾਨਕ ਨਾਮ ਚੜ੍ਹਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਗਿਆ ਭਈ ਕਾਲ ਕੀ ਤਵੀ ਚਲਾਏ ਵਾਹਿਗੁਰੂ ਨਾਮ ਜਹਾਜ ਹੈ ਜੜੇ ਸੋਤਰੇ ਜੋ ਸਰਦਾ ਕਰ ਸੇਵਦੇ ਮੋਰੇ ਫਤਿਹ ਗਲੋਤ ਬੰਧਨ ਅਣਕਬਾਰ ਸਰਬ ਕਲਾ ਸਮਰੱਥ
ਡੋਲਣ ਤੇਰਾ ਕੋ ਪ੍ਰਭੂ ਨਾਨਕ ਦੇ ਕਰ ਹੱਥ ਆਪੇ ਬਾਰੰਗੀ ਜੋ ਤਿਸ ਭਾਵੈ ਨਾਨਕਾ ਸਾਹੀ ਗੱਲ ਚੰਗੀ ਰਾਣਾ ਰਾਉ ਨਾਕੋ ਰਹਿ ਰੰਗ ਨ ਤੋਈ ਕੋਈ ਨ ਬੰਦੈ ਤੀਰ ਬਲਾਵਲ ਮਹੱਲਾ ਪੰਜਵਾ ਮਿਲ ਸਾਧ ਸੰਭਾਲ ਜਸ ਦੂਰ ਤੇ ਜਮ ਭਗ ਮਨ ਤਨ ਪ੍ਰਭ ਆਰਾਧੀ ਰਾਮ ਨਾਮ ਜੋ ਜਨ ਜਪੈ ਆਂਜਨ ਸਦ ਜਗ ਇਲਾਕੇ ਦੀਆਂ ਸਾਰਿਆਂ ਦਾ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਬਹੁਤ ਆ ਜਿਹੜੀ ਸਾਧ ਸੰਗਤ ਜੀ ਅਟਲ ਸਚਾਈ ਆ ਕਿਉਂਕਿ ਹਰ ਇੱਕ ਨੇ ਇਸ ਦੁਨੀਆਂ ਪਰ ਮਾਂ ਦੀ ਜੇ ਆਪਾਂ ਵਿਆਖਿਆ ਕਰੀਏ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ ਕਿਉਂਕਿ ਮਾਂ ਦੀ ਮਮਤਾ ਮਾਂ ਦਾ ਪਿਆਰ ਇਹ ਮਾਂ ਹੀ ਦੇ ਸਕਦੀ ਹੈ ਸੋ ਮੈਂ ਥੋੜ੍ਹਾ ਜਿਹਾ ਵਿਸਤਾਰ ਜੋ ਬੀਬੀ ਜੀ ਦਾ ਜੀਵਨ ਸੀ ਉਹ ਇਸ ਪ੍ਰਕਾਰ ਹੈ ਜੀ ਮਾਤਾ ਰਜਿੰਦਰ ਕੌਰ ਗਿੱਲ ਦਾ ਜਨਮ ਸੰਨ 1928 ਚ ਜਸਵੰਤ ਮਾਤਾ ਜਸਵੰਤ ਕੌਰ ਦੀ ਕੁੱਖੋਂ ਪਿਤਾ ਸੂਰਜ ਸਿੰਘ ਸਿੱਧੂ ਫੂਲਕਾ ਦੇ ਘਰ ਪਿੰਡ ਦਿਆਲ ਦੇ ਖਾਨਦਾਨੀ ਪਰਿਵਾਰ ਗਿੱਲ ਪਰਿਵਾਰ ਦੇ ਵਿੱਚ ਸਰਦਾਰ ਗੋਬਿੰਦਰ ਸਿੰਘ ਜੀ ਗਿੱਲ ਦੇ ਨਾਲ ਹੋਇਆ ਪਰਮਾਤਮਾ ਨੇ ਆਪ ਨੂੰ ਸੈਟਲ ਨਾਮ ਨਾਲ ਖੱਟ ਰਹੇ ਹਨ ਉੱਥੇ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਜੋ ਮਾਰਕੀਟ ਕਮੇਟੀ ਚੇਅਰਮੈਨ ਨਿਹਾਲ ਸਿੰਘ ਵਾਲਿਆਂ ਦੇ ਚੇਅਰਮੈਨ ਸਾਹਿਬ ਵੀ ਹਨ ਸੋ ਅੱਜ ਦੇ ਸਰਦਾਰ ਜੀ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਪੇਂਡੂ ਵਿਕਾਸ ਦੇ ਪੰਚਾਇਤ ਮੰਤਰੀ ਪੰਜਾਬ ਵੀ ਪਹੁੰਚੇ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਥੋੜੇ ਥੋੜੇ ਨਾਮ ਮੈਂ ਬੋਲੂੰਗਾ ਕਿ ਟਾਈਮ ਆ ਜਿਹੜਾ ਕਿੰਨਾ ਚਿਹਰਾ ਬੁਲਾਰਿਆਂ ਨੂੰ ਦਿੱਤਾ ਜਾਊ ਸਾਰਿਆਂ ਨੂੰ ਜੋ ਆਇਆਂ ਨੂੰ ਹੁਣ ਮੈਂ ਹਾਜ਼ਰੀ ਲਵਾ ਰਿਹਾ